मेरा सफर माई जर्नी देख रहे सारे ही दर्शकों मोना गरेवाल वालों सत श्री अकाल। थोड़ा स्वागत है इस शो दे विच। इस शो जो कि असी शुरू किया है उन्हां लोकां लई जिन्हां ने भारत इंडिया तो आके कैनेडा नू अपना घर बनाया ते इत्थे आके कामयाबियां हासिल कीतियां। सुणांगे उन्हां दी कहानी उन्हां दी जुबानी। अज साडे विचकार मौजूद ने सरदार जसबीर सिंह हुंदल। अज उन्हां दे बारे गल करांगे, उन्हां बारे जाणांगे, उन्हां नू पुछांगे उन्हां दा सफर कैनेडा विच किद्दां दा सी। जसबीर जी सति श्री अकाल ते तुहाडा मेरा सफर माई जर्नी विच स्वागत है। धन्यवाद मोना जी, तुहानू ते प्रोग्राम वेख रहे सारे भैण भरा नू मेरे वल्लों सति श्री अकाल जी। तुसीं कैनेडा कदों आए, किहड़े साल च आए ते किद्दां तुहाडा सुभाव बणिया कैनेडा आउण दा? देखो जी, मैं 1997 दे विच कैनेडा जाया जी। अच्छा जी, जून महीने दे विच। ते सबब तां पता नहीं लगता, जिथों दा दाणा पाणी लिखिया हुंदा ना जी, बंदे ने खाणा हुंदा। बिल्कुल जी। सो थोड़ी एजुकेशन कित्थों दी है? मेरी एजुकेशन अमृतसर तों आ जी। अच्छा जी। मेरा होम डिस्ट्रिक्ट भी अमृतसर आ। मैं खालसा कॉलेज तों पढ़िया होया। अच्छा जी। मैं पहला डिप्लोमा इन सिविल इंजीनियरिंग कीती है जी। वेरी नाइस। 3 साल दा फिर मैं मास्टर्स कीती आ खालसा कॉलेज तों। इन्हां दा कोई तालमेल नहीं गा जी आपस विच। इक बंदे मैं इंजीनियरिंग कीती आ, दूजे बंदे मैं आर्ट्स कीती आ जी। ते कैनेडा आउण बारे किद्दां सोचिया तुसीं? बस जी सबब बन गया। एक्चुअली मैं प्लेयर सीगा, स्पोर्ट्समैन आ। अच्छा जी। ते कई तरह चीज़ां सोचियां नहीं होंदियां जिहड़ियां साडी लाइफ दे विच हो जांदियां। मोस्टली इवें हुंदा, क्योंकि जदों असीं प्लैन करके चीज़ां करदे आ ना, उह निपड़े नहीं चलदियां। ते कई वारी अनप्लैन हुंदियां ने, उह तुहाडियां निपड़े जांदे। बिल्कुल जी, बिल्कुल। सो कैनेडा जदों तुसीं पहुंचे ते तुहाडा पहली जॉब या तुहाडा पहला संघर्ष की सी? देखो जी, इन्हां मुल्कां दे विच जिहड़ा तुहाडा स्टार्टिंग पॉइंट आ ना, हाँ जी, बड़ा संघर्षमई हुंदा। बिल्कुल जी। ते मेरा भी रिहा जी। ओके। क्योंकि असीं बैक होम तों आए हुंदे आ, असीं काम करन दे आदी नहीं हुंदे। हाँ, ते साडा काम करन नूं जीव नहीं करदा हुंदा। बिल्कुल जी। इह सोचदा, क्योंकि असीं जदों इह सोच लै के आए हुंदे आ कि असीं 2-3 साल कनेडा ला के मुड़ के असीं वापस मुड़ जांगे। हाँ जी। पर अज तक मुड़िया कोई नहीं। बिल्कुल जी। जे कोई मुड़िया भी आ ते उह 1-2 साल फिर वापस ला के वापस बैक होम दे विच, उह वापस इन्हां मुल्कां दे विच आ गया। क्योंकि जिहड़ा सिस्टम आ ना जी, जदों असीं इत्थे रहि के ते बैक होम दा सिस्टम कंपेयर करदे आ ना, हाँ जी, ਉਹ ਸਾਨੂੰ ਉਨਾ ਪਤਾ ਨਹੀਂ ਲੱਗਦਾ। ਜਦੋਂ ਅਸੀਂ ਫਿਰ ਬੈਕ ਹੋਮ ਜਾਂਦੇ ਹਾਂ ਤੇ ਸਿਸਟਮ ਦੇ ਵਿੱਚ ਵਿਚਰਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਵੀ ਨਹੀਂ, ਅਸੀਂ ਕਿੱਥੇ ਆ ਗਏ। ਹਾਂਜੀ। ਸੋ ਤੁਸੀਂ ਜਦੋਂ ਆਏ ਕੈਨੇਡਾ ਤੇ ਤੁਸੀਂ ਪਿੱਛੇ ਛੱਡ ਕੇ ਆਏ ਅੰਮ੍ਰਿਤਸਰ। ਬਿਲਕੁਲ। ਤੇ ਤੁਸੀਂ ਸਭ ਤੋਂ ਜ਼ਿਆਦਾ ਮਿਸ ਜਾਂ ਕਿਸ ਚੀਜ਼ ਨੂੰ ਕੀਤਾ ਅੰਮ੍ਰਿਤਸਰ? ਦੇਖੋ ਜੀ, ਮੈਂ ਪੜ੍ਹਦਾ ਹੀ ਖਾਲਸਾ ਕਾਲ ਦੇ ਵਿੱਚ ਪੜ੍ਹਾਈ ਕਰਦਾ ਹੀ ਕੈਨੇਡਾ ਆ ਗਿਆ ਸੀ। ਅੱਛਾ ਜੀ। ਮੇਰੀ ਮਾਸਟਰ ਕੰਪਲੀਟ ਹੋਈ 97 ਦੇ ਵਿੱਚ, ਮੈਂ ਐਗਜ਼ਾਮ ਦਿੱਤੇ, ਮੇਰਾ ਰਿਜ਼ਲਟ ਵਧਾ ਆਇਆ। ਅੱਛਾ ਜੀ। ਅਤੇ ਪਰ ਮੈਂ ਕੈਨੇਡਾ ਆ ਗਿਆ ਸੀਗਾ। ਸੋ ਉੱਥੇ ਮੇਰੇ ਯਾਰ ਦੋਸਤ, ਮੇਰੇ ਮਾਂ ਪਿਓ, ਹਾਂਜੀ, ਸਾਰੇ ਬੈਕ ਹੋਮ ਸੀਗੇ। ਡੈਫੀਨੇਟਲੀ ਮੈਂ ਮਿਸ ਕਰਦਾ ਸੀਗਾ ਜੀ। ਉਹਨਾਂ ਮੁਲਕਾਂ ਉਹਨਾਂ ਵੇਲਿਆਂ ਦੇ ਵਿੱਚ ਨਾ ਜਿਹੜੀ ਫੋਨ ਕਾਲ ਆ ਬਹੁਤ ਮਹਿੰਗੀ ਹੁੰਦੀ ਸੀ। ਆਲਮੋਸਟ $2.5 ਨੂੰ 1 ਮਿੰਟ ਫੋਨ ਦੇ ਲੱਗਦੇ ਹੁੰਦੇ ਸੀ। ਉਹ ਵੀ ਆਈ ਥਿੰਕ ਤੁਸੀਂ ਮਹੀਨੇ ਕੁ ਬਾਅਦ ਹੀ ਕਰਦੇ ਹੋ। ਜਿੰਨੇ ਕੁ ਪੈਸੇ ਕਮਾਈ ਦੇ ਸੀਗੇ, ਉਨੇ ਕੁ ਪੈਸੇ ਫੋਨ 'ਚ ਲੰਘ ਜਾਂਦੇ ਸੀ। ਦੈਟਸ, ਕੰਮ ਕਰਨ ਦੀ ਆਦਤ ਨਹੀਂ ਹੁੰਦੀ। ਕੰਮ 'ਤੇ ਜਾਣਾ, ਕਿਤੇ ਇੱਕ ਦਿਨ ਗਏ ਹਾਂ, ਕਿਤੇ 2 ਦਿਨ ਗਏ ਹਾਂ, ਅਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ, ਨਾ ਹੀ ਮਾਹੌਲ ਦਾ ਪਤਾ ਸੀਗਾ। ਹਾਂਜੀ। ਮੈਂ ਆਲਮੋਸਟ ਜੀ ਆਲਮੋਸਟ 1 ਸਾਲ ਕੈਨੇਡਾ ਨੂੰ ਵਾਚ ਹੀ ਕਰਦਾ ਰਿਹਾ, ਵਿਹਲਾ ਰਿਹਾ ਆਲਮੋਸਟ। ਅੱਛਾ ਜੀ। ਮੇਰੇ ਵੱਡੇ ਸਿਸਟਰ ਰਹਿੰਦੇ ਸੀ ਇੱਥੇ, ਉਹਨਾਂ ਨੇ ਮੇਰੇ ਸਾਡੇ ਜੀਜਾ ਜੀ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ ਇਸ ਮਸਲੇ ਦੇ ਵਿੱਚ, ਕਿਉਂਕਿ ਉਹਨਾਂ ਨੇ ਮੈਨੂੰ ਨਹੀਂ ਕਦੇ ਆਖਿਆ ਵੀ ਤੂੰ ਕੰਮ 'ਤੇ ਜਾਣਾ। ਅੱਛਾ ਜੀ। ਸੋ ਇੰਨਾ ਵੀ ਜਦੋਂ ਤੁਸੀਂ ਇਸ ਦੇਸ਼ 'ਚ ਆਏ ਤਾਂ ਤੁਹਾਡੇ ਕੋਲ ਘਰ ਹੈ ਸੀ? ਹਾਂ ਬਿਲਕੁਲ ਜੀ, ਮੇਰੇ ਕੋਲ ਰਹਿਣ ਵਾਸਤੇ ਛੱਤ ਹੈ ਸੀ। ਅਤੇ ਮੈਂ ਆਲਮੋਸਟ ਸਾਰੇ ਕੈਨੇਡਾ ਨੂੰ ਵਾਚ ਕਰਿਆ ਜੀ। ਅੱਛਾ ਜੀ। ਸਾਰੇ ਸ਼ਹਿਰ ਵੇਖੇ, ਯਾਨੀ ਕਿ ਜਿਉਂ ਕੰਮ ਕਰਨ ਲੱਗੇ ਉਸ ਤੋਂ ਵਾਧਾ ਨਹੀਂ ਜਾਇਆ ਗਿਆ। ਜਿੰਨਾ ਚਿਰ ਵਿਹਲਾ ਰਹੇ ਉਹਨਾਂ ਚਿਰ ਜਿਹੜਾ ਕੈਨੇਡਾ ਦੇਖ ਲਿਆ ਜੀ। ਅੱਛਾ। ਅਤੇ ਵੇਖੋ, ਬਹੁਤ ਭੈਣ ਭਰਾ ਪ੍ਰੋਗਰਾਮ ਵੇਖ ਰਹੇ ਹੋਣਗੇ, ਉਹਨਾਂ 'ਤੇ ਵੀ ਇਹ ਲਾਗੂ ਹੁੰਦਾ ਹੋਊਗਾ। ਹਾਂਜੀ। ਕਿ ਉਹਨਾਂ ਭੈਣ ਭਰਾਵਾਂ ਨੇ ਵੀ ਜਿੰਨਾ ਚਿਰ ਤਾਂ ਉਹ ਵਿਹਲੇ ਹੀ ਰਹੇ ਨੇ ਕੈਨੇਡਾ ਆ ਕੇ, ਜੋ ਉਹਨਾਂ ਨੇ ਉਹ ਦੇਖ ਲਿਆ। ਜਦੋਂ ਤੁਸੀਂ ਕੰਮ 'ਤੇ ਲੱਗਦੇ, ਤੁਸੀਂ ਜ਼ਿੰਮੇਵਾਰੀਆਂ 'ਚ ਪੈ ਗਏ, ਫਿਰ ਕੈਨੇਡਾ ਨਹੀਂ ਦੇਖਿਆ ਜਾਂਦਾ। ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ। ਅਤੇ ਤੁਹਾਡੀ ਪਹਿਲੀ ਜੋਬ ਕੀ ਸੀ ਕੈਨੇਡਾ 'ਚ? ਪਹਿਲੀ ਜੋਬ ਮੇਰੀ ਜੀ ਇੱਥੇ ਇੱਕ ਸੈਲਡ ਪੈਕ ਕਰਨ ਦੀ ਕੰਪਨੀ ਹੈ ਜੀ, ਮਿਸਾਗਾ ਦੇ ਵਿੱਚ। ਅੱਛਾ ਜੀ। ਪਹਿਲੀ ਜੋਬ ਮੈਂ ਉੱਥੇ ਕੀਤੀ ਸੀ ਅਤੇ ਜਨਵਰੀ ਦਾ ਮਹੀਨਾ ਸੀਗਾ। ਹਾਂਜੀ। ਬਾਹਰ ਵੀ ਆਲਮੋਸਟ -25-30 ਡਿਗਰੀ ਟੈਂਪਰੇਚਰ ਸੀ ਅਤੇ ਅੰਦਰ ਵੀ ਮਾਈਨਸ ਹੀ ਸੀਗਾ ਜੀ, ਕਿਉਂਕਿ ਉਹਨੂੰ ਬਹੁਤ ਚਿਲਡ ਵਾਟਰ ਦੇ ਵਿੱਚ ਧੋ ਕੇ ਅਤੇ ਪੈਕ ਕਰਨਾ ਹੁੰਦਾ। ਅੱਛਾ ਜੀ। ਅਤੇ ਮੈਂ 12 ਵਜੇ ਕੰਮ ਛੱਡ ਕੇ ਘਰ ਨੂੰ ਚਲਿਆ ਗਿਆ ਸੀ, 4 ਘੰਟੇ ਲਾ ਸਕਿਆ ਸੀਗਾ।
अच्छा जी, तो थोड़ा जेडे मैनू नाल लै के गए सी काम करन वास्ते, मैं जदों उन्हां नूं 12 बजे लंच टाइम होया ते उन्हां नूं कहा भी मैं चलिया वापस। हाँ जी, ਉਹ ਕਹਿੰਦੇ ਵੀ ਯਾਰ ਵੀ ਬੰਦਾ ਕੋਈ ਲੈ ਕੇ ਨਹੀਂ ਆਉਂਦਾ, ਵੀ ਮੈਂ ਆਪਣੀ ਜ਼ਿੰਮੇਵਾਰੀ ਤਾਂ ਤੈਨੂੰ ਲੈ ਕੇ ਆਇਆ ਵੀ ਸਾਡੇ ਨਾਲ 5 ਵਜੇ ਤੱਕ ਕੰਮ ਜ਼ਰੂਰ ਕਰਾ ਦੇ, ਨਹੀਂ ਤਾਂ ਇਹਨਾਂ ਮੈਨੂੰ ਵੀ ਫਾਇਰ ਕਰ ਦੇਣਾ। ਅੱਛਾ ਜੀ, ਵੀ ਪਰ ਮੇਰੀ ਚਿੱਤ ਸੀਗੀ ਜੀ ਉੱਥੇ, ਮੈਂ ਵੀ ਤੈਨੂੰ ਫਾਇਰ ਕਰ ਦਿਆ ਦੇ ਕਾਰਨ ਵੀ ਮੈਂ 4-4 ਘੰਟਿਆਂ ਤੋਂ ਵੱਧ ਟਾਈਮ ਨਹੀਂ ਲਾ ਸਕਦਾ ਜੀ, ਕਿਉਂਕਿ ਕੰਮ ਹਾਰਡ ਹੀ ਇੰਨਾ ਸੀਗਾ। ਈਵਨ ਕਿ ਇੰਨਾ ਕੁ ਠੰਡਾ ਪਾਣੀ ਸੀਗਾ ਨਾ, ਜੇ ਤੁਹਾਡੇ ਕਿਤੇ ਖਾਜ ਹੁੰਦੀ ਸੀ ਤਾਂ ਜੀ ਕਰਦਾ ਵੀ ਹੱਥ ਲਾ ਕੇ ਮੂੰਹ ਤੋਂ ਹੱਥ ਲਾ ਦਈਏ, ਤੇ ਹੱਥ ਲਾਉਣੋਂ ਜੀ ਨਹੀਂ ਕਰਦਾ। ਤੁਹਾਡੇ ਗਲਵਜ਼ ਜਿਹੜੇ ਆ ਉਹ ਇੰਨੇ ਠੰਡੇ ਸੀਗੇ, ਪੈਰਾਂ ਦੇ ਜਿਹੜੇ ਤੁਸੀਂ ਬੂਟ ਵੱਡੇ ਪਾਏ ਹੋਏ ਸੀ ਉਹ ਇੰਨੇ ਠੰਡੇ ਸੀਗੇ, ਕਿਉਂਕਿ ਆਲਮੋਸਟ ਮਾਈਨਸ ਦੇ ਵਿੱਚ ਹੀ ਤੁਸੀਂ ਕੰਮ ਕਰ ਰਹੇ ਸੀ। ਦੈਟਸ ਰੀਲੀ ਟਫ ਵੀ, ਬਹੁਤ ਜ਼ਿਆਦਾ। ਬਿਲਕੁਲ, ਬਾਹਰ ਵੀ ਸਰਦੀ ਅੰਦਰ ਵੀ ਸਰਦੀ। ਬਿਲਕੁਲ, ਤੇ ਉਹਦੇ 'ਚ 4 ਘੰਟੇ ਤੁਸੀਂ ਲਾਏ, ਉਹ ਵੀ ਬਹੁਤ ਹਾਰਡ। ਇਟਸ ਹਾਰਡ। ਹਾਂਜੀ, ਦੇਖੋ ਲੋਕ ਹਾਰਡ ਵਰਕ ਕਰਦੇ ਨੇ ਕਿਉਂਕਿ ਅਸੀਂ ਹਾਰਡ ਵਰਕ ਕਰਦੇ ਆਏ ਨਹੀਂ ਹੋਏ ਉੱਥੇ। ਹਾਂਜੀ ਹਾਂਜੀ, ਤੇ ਇਸ ਕਰਕੇ ਮੈਨੂੰ ਹਾਰਡ ਲੱਗਦਾ ਸੀ, ਪਰ ਜਦੋਂ ਵਾਧਾ ਮੁੜ ਕੇ ਕੰਮ ਕਰਨ ਲੱਗ ਪਿਆ ਬੈਕ ਟੂ ਨੋਰਮਲ, ਫਿਰ ਤੁਸੀਂ ਆਪਣੇ ਆਪ ਨੂੰ ਸੰਭਾਲਿਆ। ਫਿਰ ਸੰਭਾਲਿਆ ਜੀ, ਬਿਲਕੁਲ। ਮੈਂ ਜਿੰਨਾ ਟਾਈਮ ਫਿਰ ਵਿਹਲਾ ਰਿਹਾ, ਆਲਮੋਸਟ ਮੈਂ ਉਹਨਾਂ ਚਿਰ ਦੇ ਵਿੱਚ ਟਰੱਕ ਦਾ ਲਾਇਸੈਂਸ ਲਿਆ ਜੀ। ਠੀਕ ਹੈ ਜੀ, ਆਲਮੋਸਟ 4-5 ਸਾਲ ਇੱਥੇ ਟਰੱਕ ਵੀ ਚਲਾਇਆ। ਉਹ ਵੀ ਉਹ ਦੂਜੇ ਸਟਰਗਲ, ਬਿਲਕੁਲ ਉਹ ਦੂਜੇ ਸਟਰਗਲ ਦਾ ਹਿੱਸਾ ਸੀਗਾ ਜੀ। ਪਰ ਜਿਉਂ ਜਿਉਂ ਤੁਸੀਂ ਵੇਖੋ, ਸਟਰਗਲ ਤਾਂ ਹਰੇਕ ਬੰਦੇ ਨੂੰ, ਐਵਰੀ ਇੰਡੀਵਿਜੁਅਲ ਨੂੰ ਜਿਹੜਾ ਕੈਨੇਡਾ ਦੇ ਵਿੱਚ ਆਉਂਦਾ, ਕਰਨੀ ਪੈਂਦੀ ਆ, ਕਿਉਂਕਿ ਅਸੀਂ ਜੋ ਬੈਕ ਹੋਮ ਕਰਦੇ ਆਉਂਦੇ ਹਾਂ ਇੱਥੇ ਉਹ ਚੀਜ਼ਾਂ ਨਹੀਂ ਲੱਭਦੀਆਂ, ਨਹੀਂ ਲੱਭਦੀਆਂ ਵੀ ਤੁਹਾਨੂੰ ਰੋਟੀ ਪਾਣੀ ਖਾਣ ਵਾਸਤੇ, ਰੈਂਟ ਦੇਣ ਵਾਸਤੇ, ਸਰਵਾਈਵ ਕਰਨ ਵਾਸਤੇ, ਯੂ ਹੈਵ ਟੂ ਵਰਕ। ਦੈਟ ਇਜ਼ ਟਰੂ। ਹਾਂਜੀ, ਬਿਲਕੁਲ ਸਹੀ ਗੱਲ ਆ। ਫਿਰ ਤੁਹਾਡਾ ਟਰੱਕ ਤੁਸੀਂ ਚਲਾਇਆ 5 ਸਾਲ, ਉਸ ਤੋਂ ਬਾਅਦ ਤੁਸੀਂ ਕੀ ਕੀਤਾ? ਹਾਂ, ਉਸ ਤੋਂ ਬਾਅਦ ਆ ਜੀ, ਮੈਂ 2002 ਦੇ ਵਿੱਚ ਆਲਮੋਸਟ, ਹਾਂਜੀ, ਮੈਂ ਮੋਰਗੇਜ ਏਜੰਟ ਦਾ ਕੋਰਸ ਕੀਤਾ ਜੀ। ਅੱਛਾ ਜੀ, ਫਿਰ ਮੈਂ ਮੋਰਗੇਜ ਕੰਪਨੀ ਜੁਆਇਨ ਕੀਤੀ ਹੈ। ਅੱਛਾ ਜੀ, ਉਸ ਤੋਂ ਬਾਅਦ ਆ ਮੈਂ ਕ੍ਰੈਡਿਟ ਕਾਉਂਸਲਰ ਦਾ ਕੋਰਸ ਕਰਿਆ। ਅੱਛਾ ਜੀ, ਅਤੇ ਆਲਮੋਸਟ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਉਸੇ ਫੀਲਡ ਦੇ ਵਿੱਚ ਆ ਜੀ? ਬਿਲਕੁਲ, ਫਾਈਨਾਂਸ ਦੇ ਫੀਲਡ ਦੇ ਵਿੱਚ ਆ ਤੇ ਸਕਸੈਸਫੁਲ ਆ ਜੀ। ਬਿਲਕੁਲ। ਐਂਡ ਤੁਹਾਡਾ ਹੁਣ ਤੁਸੀਂ ਆਪਣੀ ਕਮਿਊਨਿਟੀ ਨੂੰ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਦੇ ਹੋ, ਡੈਟ ਕਾਉਂਸਲੈਟ, ਯੂ ਨੋ, ਕੰਸੋਲੀਡੇਸ਼ਨ 'ਚ। ਅਤੇ ਫਿਰ ਤੁਹਾਡੀ ਮੈਰਿਜ ਵਗੈਰਾ ਇੱਥੇ ਹੋਈ ਆ ਤੁਸੀਂ ਵਾਪਸ ਇੰਡੀਆ? ਨਹੀਂ ਜੀ, ਮੈਰਿਜ ਮੇਰੀ ਇੱਥੇ ਹੋਈ ਆ ਜੀ। ਇੱਥੇ ਹੋਈ? ਮੇਰੇ 3 ਬੱਚੇ ਨੇ ਜੀ। ਗੁੱਡ। ਦੋ ਬੇਟੇ ਨੇ, ਇੱਕ ਬੇਟੀ ਆ। ਅੱਛਾ ਜੀ, ਤੇ ਵੀ ਆਰ ਹੈਪੀ। ਗੁੱਡ ਜੀ। ਤੇ ਹੋਰ ਕੁਝ ਤੁਹਾਡੇ ਸਟਰਗਲ ਦੇ ਦਿਨ ਜਾਂ? ਹਾਂ, ਸਟਰਗਲ ਦੇ ਦਿਨ ਵੇਖੋ ਜੀ ਸਾਰਿਆਂ ਦੇ ਹੁੰਦੇ ਨੇ, ਤੇ ਜਿਹੜੇ ਨਵੇਂ ਆਉਂਦੇ ਨੇ ਉਹਨਾਂ ਨੂੰ ਵੀ ਰਹਿਣੇ ਨੇ। ਹਾਂਜੀ, ਲਾਈਫ ਦੇ ਵਿੱਚ ਉਹਨਾਂ ਦੀ ਸ਼ਾਰਟਕੱਟ ਕੋਈ ਨਹੀਂ ਗਾ, ਲੈਣਾ ਵੀ ਨਹੀਂ ਚਾਹੀਦਾ, ਵੈਸੇ ਤਾਂ ਹੈ ਹੀ ਨਹੀਂ ਗਾ ਜੀ, ਲੈਣ ਦੀ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਸ਼ਾਰਟਕੱਟ ਹੈ ਹੀ ਨਹੀਂ ਗਾ, ਕਿਉਂਕਿ ਅੱਜ ਕੱਲ੍ਹ ਦੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਲੋਕ ਇੱਕ ਦੂਜੇ ਦੀ ਰੀਸ ਕਰਦੇ ਨੇ। ਹਾਂਜੀ, ਦੇਖੋ ਜੇ ਮੈਨੂੰ 20-22 ਸਾਲ ਇੱਥੇ ਆਇਆ ਨੂੰ ਹੋ ਗਏ ਨੇ, ਕੋਈ ਬੰਦਾ ਅੱਜ ਨਵਾਂ ਆ ਰਿਹਾ ਵਾ, ਉਹ ਮੇਰੀ ਰੀਸ ਨਹੀਂ ਕਰ ਸਕਦਾ, ਨਹੀਂ ਕਰ ਸਕਦਾ। ਜਿਹੜੇ ਮੇਰੇ ਤੋਂ 5 ਸਾਲ ਪਹਿਲਾਂ ਆਏ ਸੀ, ਮੈਂ ਉਹਨਾਂ ਦੀ ਰੀਸ ਨਹੀਂ ਕਰ ਸਕਦਾ। ਬਿਲਕੁਲ। ਇਸ ਕਰਕੇ ਜੇ ਅਸੀਂ ਇਮਾਨਦਾਰੀ ਦੇ ਨਾਲ ਕੈਨੇਡਾ ਦੇ ਵਿੱਚ ਕੰਮ ਕਰਾਂਗੇ, ਹਾਂਜੀ, ਤਾਂ ਸਾਡੀ ਸਕਸੈਸ ਨੂੰ ਕੋਈ ਰੋਕ ਨਹੀਂ ਸਕਦਾ। ਬਿਲਕੁਲ ਜੀ, ਇਹ ਤੁਸੀਂ ਬਹੁਤ ਹੀ ਸਹੀ ਗੱਲ ਕਹੀ ਹੈ। ਬਟ ਅੱਜ ਕੱਲ੍ਹ ਜਿਹੜੇ ਬੱਚੇ ਆ ਰਹੇ ਆ ਜਾਂ ਨਵੇਂ ਲੋਕ ਆ ਰਹੇ ਆ, ਉਹ ਆਪਾਂ ਲੋਕ ਜਿਹੜੇ ਤੁਸੀਂ ਹੁਣ ਪੁਰਾਣੇ ਜ਼ਮਾਨੇ ਦੇ ਜਾਂ ਪੁਰਾਣੇ ਟਾਈਮ ਦੇ ਆ ਕੇ ਆਪਣੇ ਆਪ ਨੂੰ ਮਿਹਨਤਾਂ ਕਰਕੇ, ਸਟਰਗਲ ਕਰਕੇ ਆਪਣੇ ਆਪ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈ। ਬਿਲਕੁਲ। ਉਹ ਕਈ ਇਹੋ ਜਿਹੇ ਜਿਹੜੇ ਚਾਹੁੰਦੇ ਜੀ ਅਸੀਂ ਚੁਟਕੀ ਮਾਰੇ ਤੇ ਹੀ ਉਸੇ ਸਟੇਬਲ ਤੇ ਪਹੁੰਚੀਏ। ਕਈ ਭੈਣ ਭਰਾ ਇਹ ਸੋਚਦੇ ਨੇ ਜੀ, ਦੇਖੋ ਜੀ ਜਿਹੜੇ ਸਾਡੇ ਯਾਰ ਦੋਸਤ ਵੀ ਸੀ ਸਾਡੇ ਤੋਂ ਵਾਧਾ ਆਏ ਕਿ ਨਹੀਂ ਦੇ ਵਿੱਚ, ਉਹਨਾਂ ਨੇ ਸਾਡਾ ਸਟਰਗਲਿੰਗ ਪੀਰੀਅਡ ਨਹੀਂ ਦੇਖਿਆ ਨਹੀਂ, ਉਹਨਾਂ ਨੂੰ ਅਸੀਂ ਕੁਰਸੀ ਤੇ ਬੈਠੇ ਦੇਖੇ ਆ ਸਿੱਧੇ। ਹਾਂਜੀ, ਵੀ ਪਰ ਜੇ ਉਹ ਸਾਡੇ ਸਟਰਗਲਿੰਗ ਪੀਰੀਅਡ ਬਾਰੇ ਜਾਣਦੇ ਜਾਂ ਜਾਣਨ ਕੋਸ਼ਿਸ਼ ਕਰਨ, ਤੇ ਸਾਡਾ ਵੀ ਸਟਰਗਲਿੰਗ ਪੀਰੀਅਡ ਉਹਨਾਂ ਵਰਗਾ ਹੀ ਆ। ਬਿਲਕੁਲ, ਵੀ ਅਸੀਂ ਕੋਈ ਜ਼ਿਆਦਾ ਹਾਰਡ ਸੀਗਾ ਉਸ ਟਾਈਮ, ਅਸੀਂ ਕੋਈ ਸ਼ਾਰਟਕਟ ਨਹੀਂ ਮਾਰਿਆ ਜੀ। ਬਿਲਕੁਲ ਜੀ, ਦੇਖੋ ਜਦੋਂ ਅਸੀਂ ਇਸ ਮੁਲਕ ਦੇ ਵਿੱਚ ਆਏ ਹਾਂ, ਜੇ ਕੋਈ ਪੰਜਾਬੀ ਭੈਣ ਭਰਾ ਮਿਲ ਜਾਂਦਾ ਸੀ ਤੇ ਅਸੀਂ ਬੜਾ ਖੁਸ਼ ਹੁੰਦੇ ਵੀ ਚੱਲ ਯਾਰ ਗੱਲਬਾਤ ਕਰਾਂਗੇ। ਹਾਂਜੀ, ਪਰ ਹੁਣ ਤਾਂ ਇਹੋ ਜਿਹੀ ਦਿੱਕਤ ਹੀ ਕੋਈ ਨਹੀਂ। ਨਹੀਂ, ਹੁਣ ਤਾਂ ਦੂਜਾ ਬੰਦਾ ਹੀ ਪੰਜਾਬੀ ਹੈ ਜਾਂ ਹਰ ਕਿਤੇ ਪੰਜਾਬੀ ਹੀ ਪੰਜਾਬੀ। ਵਧੀਆ ਗੱਲ ਆ ਜੀ, ਵੇਖੋ ਬਹੁਤ ਜ਼ਿਆਦਾ ਤੁਹਾਡੀ ਹੈਲਪ ਵੀ ਹੁੰਦੀ ਹੈ, ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ, ਤੁਹਾਨੂੰ ਦੱਸਦੇ ਵੀ ਨੇ, ਪਰ ਜਦੋਂ ਜਿਹਨਾਂ ਵੇਲਿਆਂ ਦੇ ਵਿੱਚ ਅਸੀਂ ਆਏ ਹਾਂ ਜੀ, ਉਹਨਾਂ ਦੇ ਵਿੱਚ ਜੇ ਕਿਸੇ ਪੰਜਾਬੀ ਭੈਣ ਭਰਾ ਮਿਲ ਜਾਂਦਾ ਸੀਗਾ ਤੇ ਸਾਨੂੰ ਬਹੁਤ ਵਧੀਆ ਲੱਗਦਾ ਵੀ ਚਲੋ ਯਾਰ 2-4 ਮਿੰਟ ਗੱਲਬਾਤ ਤਾਂ ਕਰਾਂਗੇ ਇਹਨਾਂ ਦੇ ਨਾਲ। ਅੱਛਾ ਜੀ, ਵੀ ਹੁਣ ਜਿਹੜੇ ਹਾਲਾਤ ਨੇ ਉਹ ਤਾਂ ਇਹ ਨੇ ਨਾ ਜੀ, ਤੇ ਤੁਸੀਂ ਕਿਸੇ ਬੱਸ 'ਚ ਚੜ ਜਾਓ, ਤੁਸੀਂ ਕਿਸੇ ਬੈਂਕ 'ਚ ਚਲ ਜਾਓ, ਕਿਸੇ ਦਫ਼ਤਰ ਦੇ ਵਿੱਚ ਚਲ ਜਾਓ, ਤੁਹਾਨੂੰ ਆਪਣਾ ਕੋਈ ਪੰਜਾਬੀ ਬੰਦਾ ਟੱਕਰੀ ਜਾਂਦਾ। ਕੰਮ ਤੋਂ ਲੈਦਾ ਜਸਬੀਰ ਜੀ, ਤੁਹਾਡੀ ਹੌਬੀਜ਼ ਕੀ ਆ, ਤੁਹਾਡੇ ਸ਼ੌਂਕ ਕੀ ਨੇ?
ਕੰਮ ਤੋਂ ਇਲਾਵਾ ਜੀ ਮੈਂ ਵੇਖੋ ਜੀ ਅਥਲੀਟ ਰਿਹਾ ਪਹਿਲਾਂ ਖਾਲਸਾ ਕਾਲਜ ਪੜ੍ਹਦਾ ਵੀ ਅਥਲੀਟ ਸੀ ਮੈਂ ਟ੍ਰਿਪਲ ਜੰਪ ਤੇ ਲੌਂਗ ਜੰਪ ਕਰਦਾ ਹੁੰਦਾ ਸੀਗਾ ਟਰੈਕ ਐਂਡ ਫੀਲਡ ਅੱਛਾ ਜੀ ਤੇ ਇੱਥੇ ਆ ਕੇ ਵੀ 8-10 ਸਾਲ ਤਾਂ ਵੇਖੋ ਜੀ ਰੋਜ਼ਮਰਾ ਦੀ ਜ਼ਿੰਦਗੀ ਸਟਰਗਲ ਦੇ ਵਿੱਚ ਮੇਰੇ ਲੰਘ ਗਏ ਠੀਕ ਹੈ ਪਰ ਜਦੋਂ ਮੈਂ ਮਾੜਾ ਜਿਹਾ ਪੈਰਾਂ ਸਿਰ ਹੋਇਆ ਮੈਂ ਆਪਣੀ ਗੇਮ ਫਿਰ ਸ਼ੁਰੂ ਕੀਤੀ ਹੈ ਅੱਛਾ ਜੀ ਇੰਡੀਆ ਦੇ ਵਿੱਚ ਆਲ ਇੰਡੀਆ ਇੰਟਰ ਯੂਨੀਵਰਸਿਟੀ ਦੇ ਵਿੱਚ ਮੇਰਾ ਸਿਲਵਰ ਮੈਡਲ ਸੀਗਾ ਵੈਰੀ ਗੁੱਡ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੇਰਾ ਟ੍ਰਿਪਲ ਜੰਪ ਦਾ ਰੈਕਡ ਆ ਅਜੇ ਤੱਕ ਹਜੇ ਤੱਕ ਕੋਈ ਤੋੜ ਨਹੀਂ ਸਕਿਆ ਜੀ ਤੇ ਕੈਨੇਡਾ ਦੇ ਵਿੱਚ ਆਲਮੋਸਟ ਐਵਰੀ ਈਅਰ ਨੈਸ਼ਨਲ ਚੈਂਪੀਅਨ ਅੱਛਾ ਜੀ ਹੁਣ ਨਾਮ ਹੈ ਜੀ ਇਸ ਸਾਲ ਤਾਂ ਚਲੋ ਗੇਮਾਂ ਨਹੀਂ ਹੋਈਆਂ ਹਾਂਜੀ ਹਾਂਜੀ ਤੇ ਇੰਟਰਨੈਸ਼ਨਲ ਲੈਵਲ ਤੇ ਮੇਰਾ ਵਰਲਡ ਮਾਸਟਰ ਅਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਸਿਲਵਰ ਮੈਡਲ ਆ ਬਹੁਤ ਜ਼ਿਆਦਾ ਮੁਬਾਰਕ ਉਸ ਨਾਰਥ ਅਮਰੀਕਨ ਕੈਰੀਬੀਅਨ ਗੇਮ ਦੇ ਵਿੱਚ ਮੇਰਾ ਗੋਲਡ ਹੈ ਸਿਲਵਰ ਹੈ ਬ੍ਰਾਂਜ਼ ਹੈ ਬਹੁਤ ਜ਼ਿਆਦਾ ਹੀ ਤਰੱਕੀਆਂ ਕੀਤੀਆਂ ਨੇ ਆਲਮੋਸਟ ਮੇਰੇ ਕੋਲ ਨੈਸ਼ਨਲ ਔਰ ਇੰਟਰਨੈਸ਼ਨਲ ਜਿਹੜੇ ਮੈਡਲ ਨੇ ਜੀ 280 ਦੇ ਕਰੀਬ ਪਾਉਂਦੇ ਨੇ ਵੈਰੀ ਗੁੱਡ ਵੈਰੀ ਪ੍ਰਾਊਡ ਮੂਮੈਂਟ ਫॉर ਅਸ ਹਾਂਜੀ ਸਟਿਲ ਮੈਂ ਆਪਣੀ ਹੌਬੀ ਕਾਇਮ ਰੱਖੀ ਹੈ ਜੀ ਪੂਰਾ ਤੁਸੀਂ ਪ੍ਰੈਕਟਿਸ ਤੇ ਜਾਂਦੇ ਹੋ ਰਨਿੰਗ ਕਰਦੇ ਹੋ ਤੇ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਹਾਂ ਬਿਲਕੁਲ ਜੀ ਮੇਰਾ ਬੇਟਾ ਸਵਿਮਿੰਗ ਕਰਦਾ ਅੱਛਾ ਜੀ ਤੇ ਬੇਟੀ ਨੂੰ ਤੇ ਛੋਟੇ ਬੇਟੇ ਨੂੰ ਮੈਂ ਕੋਸ਼ਿਸ਼ ਕਰ ਰਿਹਾ ਵੀ ਉਹ ਮੇਰਾ ਟਰੈਕ ਐਂਡ ਫੀਲਡ ਦੇ ਵਿੱਚ ਜਾਣ ਕਿਉਂਕਿ ਬੱਚੇ ਜਿਹੜੀ ਚੀਜ਼ ਤੁਹਾਨੂੰ ਆਉਂਦੀ ਹੁੰਦੀ ਹੈ ਨਾ ਬੱਚੇ ਉਹ ਤੋਂ ਭੱਜਦੇ ਨੇ ਉਹਨਾਂ ਨੂੰ ਪਤਾ ਵੀ ਮੇਰੇ ਮਾਪਿਓ ਨੇ ਮੈਨੂੰ ਸਿਖਾਉਣੀ ਹੈ ਹਾਂਜੀ ਇਹ ਤਾਂ ਹੈ ਬਟ ਉਹ ਜੇ ਘਰ 'ਚ ਹੀ ਹੈ ਤੇ ਬਹੁਤ ਈਜ਼ੀ ਹੈ ਸਿਖਾਉਣਾ ਉਹਨਾਂ ਨੂੰ ਹੁਣ ਵਿੱਚ ਬਹੁਤ ਹੀ ਜ਼ਿਆਦਾ ਪ੍ਰਾਊਡ ਮੂਮੈਂਟ ਹੈ ਸਾਡੇ ਕੈਨੇਡੀਅਨਸ ਲਈ ਪੰਜਾਬੀਆਂ ਲਈ ਸਪੈਸ਼ਲੀ ਐਂਡ ਤੁਹਾਨੂੰ ਬਹੁਤ ਬਹੁਤ ਵਧਾਈ ਉਸ ਬਾਰੇ ਥੈਂਕ ਯੂ ਵੈਰੀ ਮੱਚ ਜੀ ਧੰਨਵਾਦ ਤੇ ਹੋਰ ਤੁਸੀਂ ਮੈਨੂੰ ਪਤਾ ਲੱਗਾ ਵੀ ਤੁਸੀਂ ਮੋਟਰਸਾਈਕਲ ਕਲੱਬ ਦੇ ਵੀ ਮੈਂਬਰ ਹੋ ਹਾਂ ਬਿਲਕੁਲ ਜੀ ਸਿੱਖ ਮੋਟਰਸਾਈਕਲ ਕਲੱਬ ਜਿਹੜਾ ਅੰਟੇਰੀਓ ਦੀ ਬ੍ਰਾਂਚ ਆ ਹਾਂਜੀ ਉਹਦਾ ਮੈਂ ਫਾਊਂਡਰ ਮੈਂਬਰ ਆ ਜੀ ਅੱਛਾ ਜੀ ਅਸੀਂ ਬੜੀ ਸਟਰਗਲ ਕੀਤੀ ਹੈ ਪੱਗ ਬਣ ਕੇ ਮੋਟਰਸਾਈਕਲ ਚਲਾਉਣ ਵਾਸਤੇ ਕਿਉਂਕਿ ਵੈਨਕੂਵਰ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਾਂਜੀ ਜਾਂ ਜਿਹੜਾ ਇੱਕ ਤੋਂ ਚੂਪੇ ਹੋਰ ਨੇ ਕੈਨੇਡਾ ਦੇ ਜਿੱਥੇ ਪਹਿਲਾਂ ਹੀ ਪੱਗ ਬਣ ਕੇ ਮੋਟਰਸਾਈਕਲ ਚਲਾਉਣ ਦੀ ਇਜਾਜ਼ਤ ਸੀਗੀ ਅੰਟੇਰੀਓ ਪਰ ਅੰਟੇਰੀਓ ਦੇ ਵਿੱਚ ਨਹੀਂ ਸੀ ਸਾਨੂੰ ਲੰਮੀ ਜਦੋਜਹਿਦ ਕਰਨੀ ਪਈ ਹੈ ਜੀ ਇੱਥੇ ਤੇ ਅਸੀਂ ਆਲਮੋਸਟ 2 ਸਾਲ ਪਹਿਲਾਂ ਸਕਸੈਸਫੁਲ ਹੋਏ ਆ ਬਿਲਕੁਲ ਜੀ ਪੱਗ ਬਣ ਕੇ ਮੋਟਰਸਾਈਕਲ ਚਲਾਉਣ ਤੇ ਫੋਰ ਸਰਕਾਰ ਨੇ ਇਹ ਸਾਨੂੰ ਅਲਾਉ ਕਰਿਆ ਜੀ ਜਦੋਂ ਸਰਕਾਰ ਬਦਲੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਸਿੱਖ ਕਮਿਊਨਿਟੀ ਲਈ ਬਿਲਕੁਲ ਹੁਣ ਕਾਫੀ ਰਾਈਡਸ ਕੀਤੀਆਂ ਨੇ ਸਿੱਖ ਮੋਟਰਸਾਈਕਲ ਕਲੱਬ ਵਾਸਤੇ ਮੈਂ ਇੱਕ ਗੱਲ ਦੱਸਦਾ ਕਿ ਇਹਨਾਂ ਨੇ ਕਾਫੀ ਪੈਸੇ ਇਕੱਠੇ ਕਰਕੇ ਜਿਹੜੀ ਕੈਂਸਰ ਸੋਸਾਇਟੀ ਹੈ ਉਹਨਾਂ ਨੂੰ ਦਿੱਤੇ ਨੇ ਅੱਛਾ ਜੀ ਕਾਫੀ ਪੈਸੇ ਇਕੱਠੇ ਕਰਕੇ ਇਹ ਰੈਗੂਲਰਲੀ ਜਿਹੜੇ ਨੇ ਉਹ ਦੇ ਰਹੇ ਨੇ ਡਾਇਬੀਟਿਕ ਕੈਨੇਡਾ ਵਾਲਿਆਂ ਨੂੰ ਅੱਛਾ ਜੀ ਵੀ ਐਵਰੀ ਈਅਰ ਅਸੀਂ ਉਹਨਾਂ ਵਾਸਤੇ ਰਾਈਡ ਕਰਦੇ ਹਾਂ ਇਹ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ ਆਰਗੇਨਾਈਜੇਸ਼ਨ ਨੇ ਤੇ ਉਹਨਾਂ ਨੂੰ ਰਾਈਡ ਕਰਕੇ ਅਸੀਂ ਆਲਮੋਸਟ ਐਵਰੀ ਈਅਰ 40-50,000 ਡਾਲਰ ਉਹਨਾਂ ਨੂੰ ਇਕੱਠਾ ਕਰਕੇ ਦਿੰਦੇ ਬਹੁਤ ਹੀ ਕਾਮਯਾਬੀ ਦੀ ਗੱਲ ਹੈ ਮੋਰ ਥੈਨ 100,000 ਅਸੀਂ ਕੈਂਸਰ ਵਾਲਿਆਂ ਨੂੰ ਦੇ ਚੁੱਕੇ ਹਾਂ ਪਹਿਲਾਂ ਜੀ ਬਿਲਕੁਲ ਵੈਰੀ ਨਾਈਸ ਵੈਰੀ ਪ੍ਰਾਊਡ ਮੂਮੈਂਟ ਫॉर ਆਲ ਪੰਜਾਬੀਸ ਹੁਣ ਇਸ ਸਾਲ ਅਸੀਂ ਆਲਮੋਸਟ 3 ਰਾਈਡ ਕੀਤੀਆਂ ਨੇ ਜੀ ਜਿਹੜੇ ਫਰੰਟ ਲਾਈਨ ਵਰਕਰ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਟੋਰਾਂਟੋ ਜੇ ਰਾਈਡ ਕੀਤੀ ਆ ਵਿਨਜਰ ਰਾਈਡ ਕੀਤੀ ਆ ਗਲਫ ਦੇ ਵਿੱਚ ਰਾਈਡ ਕੀਤੀ ਆ ਜੀ ਜਾ ਕੇ ਵੈਰੀ ਗੁੱਡ ਸੋ ਮਿਲਦੇ ਆ ਗੱਲਬਾਤ ਇਦਾਂ ਹੀ ਜਾਰੀ ਰਹੇਗੀ ਸਰਦਾਰ ਜਸਬੀਰ ਸਿੰਘ ਹੁੰਦਲ ਜੀ ਨਾਲ ਬ੍ਰੇਕ ਤੋਂ ਬਾਅਦ ਮੇਰਾ ਸਫਰ ਮਾਈ ਜਰਨੀ ਦੇ ਵਿੱਚ ਤੁਹਾਡਾ ਸਵਾਗਤ ਹੈ ਬ੍ਰੇਕ ਤੋਂ ਬਾਅਦ ਤੇ ਗੱਲਬਾਤ ਜਾਰੀ ਰਹੇਗੀ ਸਰਦਾਰ ਜਸਬੀਰ ਸਿੰਘ ਹੁੰਦਲ ਜੀ ਨਾਲ ਹਾਂਜੀ ਜਸਬੀਰ ਜੀ ਸੋ ਜਦੋਂ ਤੁਸੀਂ ਇੰਡੀਆ ਤੋਂ ਇੱਥੇ ਆਏ ਤੇ ਤੁਹਾਨੂੰ ਕੁਛ ਕੌੜੇ ਜਾਂ ਮਿੱਠੇ ਤੁਹਾਡੇ ਕੋਈ ਯਾਦਾਂ ਜਿਸ ਬਾਰੇ ਤੁਸੀਂ ਦੱਸਣਾ ਚਾਹੋ ਹਾਂ ਡੈਫੀਨੇਟਲੀ ਜੀ ਜਦੋਂ ਵੀ ਤੁਸੀਂ ਆਪਣਾ ਘਰ ਬਾਰ ਆਪਣਾ ਦੇਸ਼ ਛੱਡ ਕੇ ਦੂਜੇ ਮੁਲਕ ਦੇ ਵਿੱਚ ਆਉਂਦੇ ਹੋ ਤਾਂ ਡੈਫੀਨੇਟਲੀ ਮਿੱਠੀਆਂ ਕੌੜੀਆਂ ਯਾਦਾਂ ਤਾਂ ਹੁੰਦੀਆਂ ਨੇ ਕਿਉਂਕਿ ਤੁਸੀਂ ਬਹੁਤ ਕੁਝ ਆਪਣਾ ਉੱਥੇ ਛੱਡ ਕੇ ਆਏ ਹੁੰਦੇ ਹੋ ਮਾਂ ਪਿਓ ਭੈਣ ਭਰਾ ਤੁਹਾਡੇ ਦੋਸਤ ਜਿਹੜੇ ਆ ਉੱਥੇ ਰਹਿ ਗਏ ਹੁੰਦੇ ਤੇ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਤੁਹਾਨੂੰ ਪਲ ਪਲ ਆਉਂਦੀਆਂ ਹੀ ਆਉਂਦੀਆਂ ਹਾਂਜੀ ਇੱਥੇ ਆ ਕੇ ਤੁਸੀਂ ਫਿਰ ਉਹ ਚੀਜ਼ਾਂ ਨਵੇਂ ਸਿਰਿਓਂ ਸ਼ੁਰੂ ਕਰਦੇ ਹੋ ਤੁਹਾਡੇ ਦੋਸਤ ਨਵੇਂ ਬਣਦੇ ਨੇ ਤੁਹਾਡੀਆਂ ਯਾਦਾਂ ਨਵੀਆਂ ਹੁੰਦੀਆਂ ਨੇ ਯਾਨੀ ਕਿ ਤੁਸੀਂ ਹੌਲੀ ਹੌਲੀ ਪੁਰਾਣੀਆਂ ਚੀਜ਼ਾਂ ਭੁੱਲਦੇ ਜਾਂਦੇ ਹੋ ਨਵੀਆਂ ਚੀਜ਼ਾਂ ਅਡੋਪਟ ਕਰਦੇ ਜਾਂਦੇ ਹੋ ਬਿਲਕੁਲ ਸੋ ਇੱਥੋਂ ਦੇ ਹਿਸਾਬ ਦੇ ਨਾਲ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ ਜਾਂ ਆਪਣੇ ਕਿਸੇ ਵੀ ਦੇਸ਼ ਤੋਂ ਆਉਂਦੇ ਹਾਂ ਬਿਲਕੁਲ ਸੋ ਉੱਥੇ ਸਿਰਫ ਸਾਰੀ ਇੱਕੋ ਹੀ ਕਮਿਊਨਿਟੀ ਹੈ ਸਾਰੇ ਹਿੰਦੁਸਤਾਨੀ ਨੇ ਬਿਲਕੁਲ ਇੱਥੇ ਤੁਹਾਨੂੰ ਹਰ ਸੂਬੇ ਦੇ ਬੰਦੇ ਨਾਲ ਮਿਲਣਾ ਪੈਂਦਾ ਤੁਹਾਡਾ ਜਿਹੜਾ ਨੇਬਰ ਹੈ ਜਾਂ ਤੁਹਾਡਾ ਗੁਆਂਢੀ ਆ ਕਿਸੇ ਹੋਰ ਦੇਸ਼ ਦਾ ਵੀ ਹੋ ਸਕਦਾ ਪਾਕਿਸਤਾਨ ਦਾ ਹੋ ਸਕਦਾ ਬੰਗਲਾਦੇਸ਼ ਦਾ ਹੋ ਸਕਦਾ ਜਾਂ ਕਿਤੋਂ ਦਾ ਵੀ ਹੋ ਸਕਦਾ ਸੋ ਉਹਨਾਂ ਦੇ ਨਾਲ ਤੁਹਾਨੂੰ ਟੋਟਲੀ ਡਿਫਰੈਂਟ ਐਕਸਪੀਰੀਅੰਸ ਕਿੱਦਾਂ ਦਾ ਹੈ ਤੁਹਾਡਾ ਬਾਕੀ ਕਮਿਊਨਿਟੀਆਂ ਦਾ ਪਹਿਲਾਂ ਤਾਂ ਮੋਨਾ ਜੀ ਇਹ ਗੱਲ ਆ ਕਿ ਇਸ ਮੁਲਕ ਦੇ ਵਿੱਚ ਆ ਕੇ ਸਾਨੂੰ ਇੱਥੋਂ ਦਾ ਸਿਸਟਮ ਸਿੱਖਣਾ ਪੈਂਦਾ ਬਿਲਕੁਲ ਠੀਕ ਹੈ ਜੀ ਸਾਨੂੰ ਕੈਨੇਡੀਅਨ ਵੈਲਿਊਜ਼ ਸਿੱਖਣੀਆਂ ਪੈਂਦੀਆਂ ਹਾਂਜੀ
ਉਹ ਜੇ ਕੈਨੇਡੀਅਨ ਵੈਲਿਊਜ਼ ਦਾ ਤੁਹਾਨੂੰ ਪਤਾ ਤੇ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਸੇ ਨਾਲ ਦਿੱਕਤ ਆਵੇ ਮਿਲਣ ਵਰਤਣ ਦੇ ਵਿੱਚ। ਕਿਉਂਕਿ ਤੁਸੀਂ ਤੁਹਾਡਾ ਕੋਈ ਨੇਬਰ ਆ ਕਿਸੇ ਕਮਿਊਨਿਟੀ ਦਾ ਨੇਬਰ ਆ, ਹਾਂਜੀ, ਤੁਸੀਂ ਆਪਣੇ ਘਰੇ ਆਪਣੀ ਜ਼ਿੰਦਗੀ ਜੀਂਦੇ ਹੋ, ਹਾਂਜੀ, ਪਰ ਜਦੋਂ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤੁਸੀਂ ਐਜ਼ ਏ ਕੈਨੇਡੀਅਨ ਨਿਕਲਦੇ ਹੋ ਤੇ ਨਿਕਲਣਾ ਵੀ ਚਾਹੀਦਾ ਜੇ ਅਸੀਂ ਜਿਹੜੇ ਮੁਲਕ ਦੇ ਵਿੱਚ ਰਹਿੰਦੇ ਹਾਂ ਜੇ ਸਾਨੂੰ ਉਸ ਮੁਲਕ ਵਰਗੇ ਹੋ ਕੇ ਹੀ ਨਿਕਲਣਾ ਚਾਹੀਦਾ। ਬਿਲਕੁਲ ਜੀ, ਅਤੇ ਤੁਹਾਡੇ ਬੱਚੇ ਵੀ ਇਸ ਚੀਜ਼ ਨੂੰ ਅਡੈਪਟ ਕਰ ਰਹੇ ਕਿਉਂਕਿ ਇੱਥੋਂ ਦੇ ਜੰਮੇ ਪਲੇ। ਦੇਖੋ ਜੀ, ਬੱਚਿਆਂ ਦਾ ਤਾਂ ਕੋਈ ਮਸਲਾ ਹੀ ਨਹੀਂ ਰਹਿ ਜਾਂਦਾ ਜੀ, ਕਿਉਂਕਿ ਬੱਚੇ ਇੱਥੋਂ ਦੇ ਜੰਮੇ ਪਲੇ ਨੇ, ਹਾਂਜੀ, ਇੱਥੋਂ ਦੀ ਉਹਨਾਂ ਨੂੰ ਸਕੂਲਿੰਗ ਆ, ਇੱਥੋਂ ਦੇ ਇਨਵਾਇਰਮੈਂਟ ਦੇ ਵਿੱਚ ਵੱਡੇ ਹੋਏ ਨੇ, ਉਹਨਾਂ ਨੂੰ ਤਾਂ ਮਸਲਾ ਨਹੀਂ। ਕਿਤੇ ਅਸੀਂ ਨਿੱਕੀ ਮੋਟੀ ਗੱਲ ਵੱਧ ਘੱਟ ਕਰ ਸਕਦੇ ਹਾਂ, ਪਰ ਬੱਚੇ ਰਾਈਟ ਵੇ ਸਾਨੂੰ ਟੋਕਦੇ ਨੇ ਵੀ ਇਹ ਗੱਲ ਕਿਉਂ ਕਰਦੇ। ਬਿਲਕੁਲ ਜੀ, ਮੇਰੇ ਵੀ ਸੇਮ, ਮੇਰੇ ਵੀ ਬੱਚੇ ਐਂ ਕਰਦੇ ਆ ਜੀ, ਕੋਈ ਗੱਲ ਮਾੜੀ ਜੀ ਕਹਿ ਰਹੀ ਹੈ ਤੇ ਬਾਕੀ ਕਹਿ ਦਿੰਦੇ ਕਹਿ ਵੀ ਦਿੰਦੇ ਹੋ ਜੀ, ਉਹ ਗੱਲ ਕਹਿਣਗੇ ਵੀ ਤੁਸੀਂ ਕਿਵੇਂ ਇਹ ਗੱਲ ਕਹੀ। ਬਿਲਕੁਲ, ਸੋ ਤੁਹਾਡੇ ਜਿਹੜੇ ਹਾਫ ਪਾਰਟਨਰ ਨੇ, ਤੁਹਾਡੇ ਵਾਈਫ ਆ, ਉਹ ਕੀ ਕਰਦੇ ਨੇ? ਮੇਰੇ ਵਾਈਫ ਜੀ ਹਾਊਸ ਵਾਈਫ ਨੇ। ਅੱਛਾ ਜੀ। ਤੇ ਐਕਚੁਅਲੀ ਇਹਨਾਂ ਮੁਲਕਾਂ ਦੇ ਵਿੱਚ ਜੇ ਅਸੀਂ ਬੱਚਿਆਂ ਨੂੰ ਰੇਜ਼ ਕਰਨਾ ਵਧੀਆ ਤਰੀਕੇ ਨਾਲ ਤੇ ਇੱਕ ਜਣੇ ਨੂੰ ਉਹਨਾਂ ਦੀ ਟੇਕ ਕੇਅਰ ਕਰਨੀ ਪੈਂਦੀ ਹੈ। ਹਾਂਜੀ। ਤੇ ਮੇਰੀ ਵਾਈਫ ਦੀ ਜੌਬ ਆ ਜੀ, ਮੇਰੀ ਜੌਬ ਆ ਕੰਮ ਕਰਨਾ, ਬਾਹਰ ਦਾ ਕੰਮ ਕਰਨਾ, ਉਹਨਾਂ ਨੂੰ ਪ੍ਰੋਵਾਈਡ ਕਰਨਾ। ਹਾਂਜੀ। ਤੇ ਉਹਦਾ ਕੰਮ ਆ ਜੀ ਵੀ ਉਹਨੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ, ਦੇਖ ਰੇਖ ਕਰਨੀ। ਬਹੁਤ ਹੀ ਵਧੀਆ ਗੱਲ ਹੈ। ਅਸੀਂ ਮੇਰੇ ਮੰਮੀ ਡੈਡੀ ਵੀ ਇੱਥੇ ਰਹਿੰਦੇ ਨੇ। ਅੱਛਾ ਜੀ। ਸਾਰੀ ਫੈਮਿਲੀ ਇੱਥੇ, ਮੇਰੀਆਂ ਦੋ ਸਿਸਟਰ ਨੇ ਜੀ। ਅੱਛਾ ਜੀ। ਤੇ ਉਹ ਵੀ ਕੈਨੇਡਾ ਦੇ ਵਿੱਚ ਰਹਿੰਦੀਆਂ ਨੇ। ਅੱਛਾ। ਮੇਰੇ ਮਦਰ ਫਾਦਰ ਵੀ ਉਹ ਸਾਡੇ ਨਾਲ ਰਹਿੰਦੇ ਨੇ ਜੀ। ਤੇ ਓਕੇ, ਵਧੀਆ ਲਾਈਫ ਚੱਲ ਰਹੀ ਹੈ। ਗੁੱਡ। ਤੇ ਬਿਜ਼ਨਸ ਹੁਣ ਜਿਵੇਂ ਕੋਵਿਡ-19 ਆ ਗਿਆ, ਉਹ 'ਚ ਤੁਹਾਡੇ ਬਿਜ਼ਨਸ ਨੂੰ ਤਾਂ ਨਹੀਂ ਕੋਈ ਇਫੈਕਟ ਹੋਇਆ? ਸਾਡੇ ਨੂੰ ਨਹੀਂ, ਸਾਰੇ ਕੈਨੇਡਾ ਦੇ ਬਿਜ਼ਨਸ ਦੇ ਉੱਤੇ ਫਰਕ ਪਿਆ। ਹਾਂਜੀ, ਇਹ ਤਾਂ ਹੈ। ਤੇ ਬਟ ਆਉਣ ਵਾਲੇ ਦਿਨਾਂ ਦੇ ਵਿੱਚ ਬੈਕ ਟੂ ਨੋਰਮਲ ਹੋ ਜਾਏਗਾ। ਬਿਲਕੁਲ। ਵੀ ਇਸ ਪਾਰਟ ਆਫ ਲਾਈਫ ਕੀ ਕਰ ਸਕਦੇ ਹਾਂ। ਹਾਂਜੀ, ਬਿਲਕੁਲ ਜੀ, ਇਹ ਤਾਂ ਹੈ। ਸੋ ਤੁਸੀਂ ਹੋਰ ਕੋਈ ਦੱਸਣਾ ਚਾਹੁੰਦੇ ਹੋਵੋ? ਹਾਂ ਬਿਲਕੁਲ ਜੀ, ਮੈਂ ਸਾਰੇ ਭੈਣ ਭਰਾਵਾਂ ਨੂੰ, ਸੁਣਨ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਦੇਖੋ ਜ਼ਿੰਦਗੀ ਦੇ ਵਿੱਚ ਜੇ ਤੁਹਾਡਾ ਇਰਾਦਾ ਦ੍ਰਿੜ ਆ ਜੀ, ਹਾਂਜੀ, ਤੁਹਾਨੂੰ ਤੁਹਾਡੀ ਸਕਸੈਸ ਤੋਂ ਕੋਈ ਨਹੀਂ ਡੱਕ ਸਕਦਾ। ਬਿਲਕੁਲ। ਸੋ ਅੱਜ ਕੱਲ੍ਹ ਜਿਹੜੇ ਕੀਪ ਇਨ ਮਾਈਂਡ, ਸ਼ਾਰਟਕੱਟ ਨਾ ਲਓ। ਹਾਂਜੀ। ਆਪਣਾ ਜਿਹੜਾ ਵੀ ਕੰਮ ਕਰਨਾ ਹੈ ਤੁਹਾਡਾ ਇਰਾਦਾ ਬਣਿਆ ਹੋਣਾ ਚਾਹੀਦਾ, ਗੋਲ ਸੈੱਟ ਹੋਣਾ ਚਾਹੀਦਾ। ਹਾਂਜੀ। ਵੀ ਮੈਂ ਆਹ ਕੰਮ ਕਰਨਾ ਤੇ ਤੁਹਾਨੂੰ ਤੁਸੀਂ ਸਿੱਧੇ ਤਰੀਕੇ ਨਾਲ ਉਹ ਕੰਮ ਕਰਦੇ ਹੋ। ਬਿਲਕੁਲ। ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਚੀਜ਼ ਤੁਹਾਡੇ ਵਿੱਚ ਅਟਕਾ ਪਾ ਸਕੇ। ਸੋ ਜਿਹੜੇ ਅੱਜ ਕੱਲ੍ਹ ਆਪਣੇ ਬਾਕੀ ਜ਼ਿੰਦਗੀ ਦੇ ਵਿੱਚ ਉਤਰਾਅ ਚੜਾਅ ਲਾਈਫ ਦੇ ਵਿੱਚ, ਵੇਖੋ ਲਾਈਫ ਉਹ ਆ ਜਿਹਦੇ ਵਿੱਚ ਉਤਰਾਅ ਚੜਾਅ ਆਉਂਦੇ ਨੇ। ਬਿਲਕੁਲ ਜੀ। ਵੀ ਜੇ ਉਤਰਾਅ ਚੜਾਅ ਆਉਂਦੇ ਨੇ ਤਾਂ ਲਾਈਫ ਸਟੈਡੀ ਚੱਲ ਰਹੀ ਹੈ। ਹਾਂਜੀ। ਵੀ ਜੇ ਉਤਰਾਅ ਚੜਾਅ ਆਉਣੋਂ ਹਟ ਜਾਣ ਤਾਂ ਇਟ ਮੀਨ ਕਿ ਜੀਣ ਦਾ ਮਜ਼ਾ ਖਤਮ ਹੋ ਜਾਂਦਾ। ਬਿਲਕੁਲ ਜੀ। ਸੋ ਅੱਜ ਕੱਲ੍ਹ ਜਿਹੜੇ ਜਸਵੀਰ ਜੀ ਬੱਚੇ ਆਉਂਦੇ ਆ, ਬਹੁਤੇ ਹੀ ਜ਼ਿਆਦਾ ਸੌਫਟ ਨੇ, ਨਾਜ਼ੁਕ ਨੇ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਦਿਲ 'ਤੇ ਲਾ ਲੈਂਦੇ ਨੇ, ਜਾਂ ਉਹਨਾਂ ਵਾਸਤੇ, ਜਾਂ ਜਿਹੜੇ ਇੰਡੀਆ ਤੋਂ ਆ ਰਹੇ ਨੇ ਜਿੱਦਾਂ ਕਿ ਆਪਾਂ ਆਏ ਹਾਂ। ਬਿਲਕੁਲ। ਅਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਹਾਂ ਦੇਖੋ ਜੀ, ਜਿਹੜੇ ਵੀ ਨਿਊ ਇਮੀਗ੍ਰੈਂਟ ਕੈਨੇਡਾ ਦੇ ਵਿੱਚ ਆਉਂਦੇ ਨੇ, ਸਟੂਡੈਂਟ ਆਉਂਦੇ ਨੇ, ਹਾਂਜੀ, ਉਹਨਾਂ ਨੂੰ ਸਟਰਗਲ ਤਾਂ ਕਰਨੀ ਹੀ ਪੈਣੀ ਹੈ। ਬਿਲਕੁਲ। ਦੇਖੋ, ਘਬਰਾਉਣ ਦੀ ਲੋੜ ਨਹੀਂ, ਜੇ ਤੁਸੀਂ ਇੱਥੇ ਮਿਹਨਤ ਕਰਦੇ ਹੋ ਤਾਂ ਮਿਹਨਤ ਦਾ ਮੁੱਲ ਵੀ ਮਿਲਦਾ। ਬਿਲਕੁਲ ਜੀ। ਅਸੀਂ ਵੀ ਜੀਰੋ ਤੋਂ ਸ਼ੁਰੂ ਕੀਤਾ, ਜਿਹੜੇ ਭੈਣ ਭਰਾ ਨਵੇਂ ਆਉਂਦੇ ਨੇ ਉਹ ਵੀ ਜੀਰੋ ਤੋਂ ਹੀ ਸ਼ੁਰੂ ਕਰਦੇ ਨੇ। ਸਕਸੈਸ ਸਾਰਿਆਂ ਨੂੰ ਹੀ ਮਿਲਦੀ ਹੈ, ਕਿਸੇ ਨੂੰ ਥੋੜ੍ਹੀ ਪਹਿਲਾਂ ਮਿਲ ਜਾਂਦੀ ਹੈ, ਕਿਸੇ ਨੂੰ ਲੇਟ ਮਿਲ ਜਾਂਦੀ ਹੈ। ਘਬਰਾਉਣ ਦੀ ਏਡੀ ਲੋੜ ਨਹੀਂ, ਜੇ ਕੋਈ ਵੀ ਭੈਣ ਭਰਾ ਵਧੀਆ ਤਰੀਕੇ ਦੇ ਨਾਲ ਕੰਮ ਕਰਦਾ, ਨੇਕ ਦਿਲੀ ਦੇ ਨਾਲ ਕੰਮ ਕਰਦਾ, ਹਾਂਜੀ, ਤਾਂ ਸਕਸੈਸ ਉਹਨੂੰ ਮਿਲਣੀ ਹੀ ਮਿਲਦੀ ਹੈ। ਦੇਖੋ, ਸ਼ਾਰਟਕੱਟ ਹੈ ਨਹੀਂ ਲਾਈਫ ਦੇ ਵਿੱਚ, ਕੰਮ ਕਰਨਾ ਹੀ ਪੈਣਾ। ਮੈਂ ਪਹਿਲਾਂ ਵੀ ਇਹ ਗੱਲ ਕਹਿ ਕੇ ਹਟਿਆ, ਬਾਕੀ ਸਟਰਗਲ ਕਰਨੀ ਹੀ ਪੈਣੀ ਹੈ। ਬਿਲਕੁਲ। ਵੀ ਇਹ ਗੱਲ ਹੈ ਕਿ ਕੋਸ਼ਿਸ਼ ਕਰੋ, ਜਿਹੜੇ ਵੀ ਭੈਣ ਭਰਾ ਇੱਥੇ ਆਉਂਦੇ ਨੇ, ਵੀ ਉਹ ਜਿਹੜੀ ਉਹਨਾਂ ਨੇ ਬੈਕ ਹੋਮ ਤੋਂ ਪੜ੍ਹਾਈ ਕੀਤੀ ਹੈ, ਜੇ ਉਹਦੇ ਨਾਲ ਰਿਲੇਟਡ ਉਹ ਗਾਂਹ ਆਪਣੀ ਐਜੂਕੇਸ਼ਨ ਨੂੰ ਅਪਡੇਟ ਕਰ ਸਕਣ, ਉਹਦੇ ਨਾਲ ਰਿਲੇਟਡ ਪੜ੍ਹਾਈ ਕਰ ਸਕਣ। ਕਿਉਂਕਿ ਇਹ ਨਾ ਹੋਵੇ ਕਿ ਹੁਣ ਕਈ ਰਾਹੀਂ ਵੇਖ ਲੈਂਦੇ, ਯਾਰ ਫਲਾਣਾ ਟਰੱਕ ਚਲਾਉਂਦਾ, ਪੈਸੇ ਬੜੇ ਬਣਦੇ, ਮੈਂ ਵੀ ਟਰੱਕ ਚਲਾ ਲੈਂਦਾ। ਦੇਖੋ ਜੀ, ਟਰੱਕ ਚਲਾਉਣਾ ਮਾੜੀ ਚੀਜ਼ ਨਹੀਂ। ਬਿਲਕੁਲ। ਮੈਂ ਆਪ ਟਰੱਕ ਚਲਾਇਆ, ਟੈਕਸੀ ਚਲਾਉਣੀ ਮਾੜੀ ਚੀਜ਼ ਨਹੀਂ, ਲੋਕ ਵੀ ਟੈਕਸੀ ਚਲਾਉਂਦੇ ਨੇ, ਬਹੁਤ ਪੜ੍ਹੇ ਪੜ੍ਹੇ ਲਿਖੇ ਡਾਕਟਰ ਤੱਕ ਇੱਥੇ ਟੈਕਸੀ ਚਲਾਉਂਦੇ ਨੇ, ਕਿਉਂਕਿ ਤੁਹਾਨੂੰ ਸਰਵਾਈਵਲ ਵਾਸਤੇ ਕੰਮ ਕਰਨਾ ਹੀ ਪੈਣਾ। ਪਰ ਕੋਸ਼ਿਸ਼ ਕਰੋ, ਜੇ ਤੁਸੀਂ ਆਪਣਾ ਕਿੱਤਾ ਚੇਂਜ ਕਰ ਸਕਦੇ ਹੋ, ਹਾਂ, ਜੋ ਪੜ੍ਹਾਈ ਕੀਤੀ ਹੈ ਜਿਹੜੀ ਚੀਜ਼ ਦੀ ਤੁਹਾਨੂੰ ਮਹਾਰਤ ਹੈ, ਜੇ ਤੁਸੀਂ ਉਹ ਕੰਮ ਕਰੋਗੇ ਤਾਂ ਤੁਸੀਂ ਉਹਦੇ ਵਿੱਚ ਡਬਲ ਸਕਸੈਸ ਕਰੋਗੇ। ਅੱਛਾ ਜੀ। ਕਿਉਂਕਿ ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਨਹੀਂ, ਤੁਸੀਂ ਨਵੇਂ ਸਿਰਿਓਂ ਸ਼ੁਰੂ ਕੀਤੀ ਹੈ, ਹੋ ਸਕਦਾ ਉਹਦੇ ਵਿੱਚ ਸਕਸੈਸ ਤੱਕ ਪਹੁੰਚਦਿਆਂ ਤੁਹਾਨੂੰ ਥੋੜ੍ਹਾ ਟਾਈਮ ਲੱਗ ਸਕੇ। ਕੋਸ਼ਿਸ਼ ਕਰੋ, ਜਿਹੜੀ ਚੀਜ਼ ਤੁਹਾਨੂੰ ਆਉਂਦੀ ਹੈ ਜਾਂ ਜਿਹੜੀ ਚੀਜ਼ ਨੂੰ ਤੁਸੀਂ ਪ੍ਰੋਫੈਸ਼ਨਲ ਵਾਈਜ਼ ਕਰ ਸਕਦੇ ਹੋ, ਹਾਂਜੀ ਹਾਂਜੀ, ਉਸ ਚੀਜ਼ 'ਤੇ ਫੋਕਸ ਕੀਤਾ। ਯਾ ਸੋ ਹੁਣ ਜਦੋਂ ਤੁਸੀਂ ਇੰਡੀਆ ਜਾਂਦੇ ਹੋ, ਤੁਹਾਨੂੰ 22-23 ਸਾਲ ਹੋ ਗਏ ਆ ਇਸ ਕੰਟਰੀ ਦੇ ਵਿੱਚ ਆਏ ਨੂੰ, ਸੋ ਹੁਣ ਤੁਸੀਂ
जे डिफरेंशिएट या थोनू जो तुसी इंडिया जाते हो तो थोनू की चेंज लगता है तो तुसी किद्दां हुण देखदे हो? हाँ देखो जी, जे तुसी इंडिया ते कनेडा का कंपैरिजन कर दे टोटली अपोजिट साइड आ जाती है। हाँ जी, मैं कुछ ज़्यादा बना कनेडा आने तो बाद इंडिया नहीं गया जी, चार अच्छा पाँच साल, चार पाँच बार गया मैं, कुछ ज़्यादा नहीं, क्योंकि अच्छा देखो जदों थोड़ी फैमिली सारी इत्थे है, थोड़े रिश्तेदार सारे इत्थे ने, उत्थे इंडिया तां ही जाया जाता जदों तुहानू कोई काम पैंदा। अच्छा जी, हाँ ये तो है, भी जां जे तुहाडी अद्धी फैमिली जां फैमिली दे कोई परिवारक मैंबर इंडिया रहिंदे होण तां तुसीं हो सकदा एवरी सैकेंड ईयर थर्ड ईयर इंडिया जाओ। हाँ जी, पर जे तुसीं कंपेयर करदे हो तो इस टोटली अप एंड अपसाइड डाउन हो जाती है। हुण जिहड़े साढ़े यार दोस्त, जिहड़े साढ़े रिश्तेदार, जिहड़े साढ़े करीबी सानू उदों कनेडा आउण तों डकदे सीगे, जदों किते उह हुण मिलदे ने उह कहिंदे वी यार तुहाडा उह राइट फैसला सीगा, यू मेक द राइट डिसीजन। वेखो आ उह वी रहे ने, हुण उहनां दे पहिलां बच्चे आ रहे ने, उहनां दे बाद उह आ रहे ने। मैं तुहानूं इहदे नाल रिलेटिड गल दस्सां, साडा साइंस टीचर सीगा ਜਿਹਨੇ ਸਾਨੂੰ ਦਸਵੀਂ ਤੱਕ ਪੜ੍ਹਾਇਆ, ਸਾਡੇ ਨਾਲ ਦਾ ਪਿੰਡ ਪਿੰਡ ਉਹਨਾਂ ਦਾ ਭੋਮਾ ਪਿੰਡ ਪੈਂਦਾ, ਸਾਡਾ ਬਡਾਲਾ ਪਿੰਡ ਹੈ। ਅੱਛਾ ਜੀ, ਜਦੋਂ ਮੈਂ ਕਨੇਡਾ ਆਉਣਾ ਸੀ ਉਹਨੇ ਮੈਨੂੰ ਬੜਾ ਰੋਕਿਆ, ਉਹਨੇ ਕਿਹਾ ਵੀ ਜਸਵੀਰ ਸਿੰਘ ਯਾਰ ਚੰਗੀ ਭਲੀ ਰੋਟੀ ਖਾਂਦੇ ਹੋ, ਭਲੀ ਚਾਰ ਕਿੱਲੇ ਹੈਗੀ ਆ, ਪੜ੍ਹਾਈ ਕੀਤੀ ਹੋਈ ਆ, ਤੂੰ ਕੋਈ ਨਾ ਕੋਈ ਨੌਕਰੀ ਮਿਲ ਜਾਣੀ ਆ, ਅਤੇ ਜੇ ਤੂੰ ਚਲਿਆ ਗਿਆ ਤਾਂ ਤੈਥੋਂ ਵਾਪਸ ਨਹੀਂ ਆਇਆ ਜਾਣਾ। ਪਰ ਸਾਡਾ ਮੇਰਾ ਇਹ ਸੀਗਾ ਵੀ ਨਹੀਂ ਜਾ ਕੇ ਵਾਪਸ ਮੁੜਨਾ। ਅੱਛਾ ਜੀ, ਪਰ ਜਦੋਂ ਮੈਂ ਕਨੇਡਾ ਤੋਂ ਜਾ ਕੇ ਪਹਿਲੀ ਵਾਰ ਮਿਲਿਆ ਉਹਨਾਂ ਨੂੰ, ਹਾਂਜੀ ਉਹੀ ਮਾਸਟਰ, ਹਾਂ ਹਾਂ, ਉਹਦੇ ਹੀ ਵਿਚਾਰ ਬਦਲੇ ਹੋਏ ਸੀਗੇ। ਮੈਂ ਆਲਮੋਸਟ ਚਾਰ ਕੁ ਸਾਲ ਬਾਅਦ ਪਹਿਲੀ ਵਾਰ ਇੰਡੀਆ ਗਿਆ ਸੀਗਾ। ਅੱਛਾ ਜੀ, ਅਤੇ ਉਹੀ ਮਾਸਟਰ ਮੈਨੂੰ ਕਹਿ ਰਿਹਾ ਵੀ ਜਸਵੀਰ ਯੂ ਮੇਕ ਦਾ ਰਾਈਟ ਡਿਸੀਜਨ। ਅਤੇ ਜਿਹੜੇ ਉੱਥੇ ਹਾਲਾਤ ਬਣ ਗਏ ਸੀ, ਹਾਂਜੀ ਵੀ ਦੇਖਣ ਵਾਲੀ ਇਹ ਗੱਲ ਆ, ਦੇਖੋ ਰਾਈਟ ਡਿਸੀਜਨ ਸੀ ਰੋਂਗ ਸੀ, ਅਸੀਂ ਇੱਥੇ ਆ ਗਏ। ਹੁਣ ਜਿਹੜੇ ਸਾਨੂੰ ਡੱਕਦੇ ਸੀਗੇ ਉਦੋਂ, ਉਹ ਵੀ ਵੇਖੋ ਜੇ ਉਹ ਮੁਲਕ ਇੰਨੇ ਵਧੀਆ ਹੋਣ, ਉੱਥੋਂ ਦੇ ਜਿੰਨੇ ਵੱਡੇ ਅਫਸਰ ਨੇ ਸਰਕਾਰੀ, ਬਿਲਕੁਲ, ਜਿੰਨੇ ਪੋਲੀਟੀਸ਼ੀਅਨ ਨੇ, ਜਿੰਨੇ ਸਰਮਾਏਦਾਰ ਲੋਕ ਨੇ, ਉਹ ਕਨੇਡਾ ਨੂੰ ਕਿਉਂ ਯੂਜ਼ ਕਰ ਰਹੇ ਨੇ? ਬਿਲਕੁਲ, ਇਟ ਮੀਨ ਵੀ ਕਨੇਡਾ ਦੇ ਵਿੱਚ ਇਹਨਾਂ ਮੁਲਕਾਂ ਦੇ ਵਿੱਚ ਕੁਛ ਨਾ ਕੁਛ ਤਾਂ ਇਹੋ ਜਿਹੀ ਚੀਜ਼ ਹੈਗੀ ਆ ਜਿਹੜੀ ਸਾਨੂੰ ਖਿੱਚਦੀ ਹੈ, ਜਾਂ ਸਿਸਟਮ ਇਹੋ ਜਿਹਾ ਵਾ ਜਿਹੜਾ ਸਾਨੂੰ ਕਹਿੰਦਾ ਵੀ ਯਾਰ ਉੱਥੇ ਸਰਵਾਈਵਲ ਵਧੀਆ, ਬਿਲਕੁਲ ਉੱਥੇ ਸਰਵਾਈਵਲ ਹੈ। ਯਾ ਦੂਜਾ, ਬੱਚੇ ਜਿਹੜੇ ਆ ਉੱਥੇ, ਹੁਣ ਹਰ ਮਾਂ ਪਿਓ ਵੀ ਇੰਡੀਆ ਦੇ ਵਿੱਚ, ਜਿਹੜਾ ਕਿ ਜਦੋਂ ਮੈਂ ਜਾਂਦੀ ਹਾਂ ਅਸੀਂ ਦੇਖਦੇ ਹਾਂ, ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਇਹਨਾਂ ਨੂੰ ਇੱਥੋਂ ਕੱਢ ਕੇ ਅਸੀਂ ਕੈਨੇਡਾ ਵਰਗੇ ਮੁਲਕਾਂ 'ਚ ਭੇਜੀਏ ਜਿੱਥੇ ਕਾਮਯਾਬ ਹੋ ਸਕਣ। ਅਤੇ ਉਹ ਦੇਖੋ ਜੀ, ਉਹ ਰੁਝਾਨ ਬਣ ਗਿਆ। ਹਾਂ, ਹੁਣ ਲੋਕ ਪੰਜਾਬ, ਖਾਸ ਕਰਕੇ ਪੰਜਾਬ ਦੇ ਲੋਕ, ਹਾਂਜੀ, ਹਾਇਰ ਐਜੂਕੇਸ਼ਨ ਨੂੰ ਤਵੱਜੋ ਦੇਣੋਂ ਹਟ ਕੇ, ਬਿਲਕੁਲ ਜੀ, ਕਾਲਜਾਂ ਦੇ ਵਿੱਚ ਸੀਟਾਂ ਖਾਲੀ ਪਈਆਂ ਨੇ, ਹਾਂਜੀ, ਯੂਨੀਵਰਸਿਟੀਆਂ ਦੇ ਵਿੱਚ ਸੀਟਾਂ ਖਾਲੀ ਪਈਆਂ ਨੇ। ਹੁਣ ਵੇਖੋ ਜੇ ਪੰਜਾਬ ਦੇ ਲੋਕ ਹਾਇਰ ਐਜੂਕੇਸ਼ਨ ਹੀ ਲੈਣਗੇ ਤਾਂ ਵੱਡੀਆਂ ਨੌਕਰੀਆਂ 'ਤੇ ਕਿਵੇਂ ਜਾਣਗੇ, ਕਿੱਥੇ ਪਹੁੰਚਣਗੇ, ਸਰਕਾਰੀ ਨੌਕਰੀਆਂ ਕਿੱਥੋਂ ਕਰਨਗੇ, ਯਾਨੀ ਕਿ ਉਹ ਲਾ ਮੇਕਰ ਕਿਵੇਂ ਬਣਗੇ? ਹੁਣ ਉੱਥੇ ਇਹ ਬਣਿਆ ਹੋਇਆ ਵਾ ਕਿ ਪਲੱਸ ਟੂ ਕਰੋ, ਆਈਲੈਟ ਕਰੋ ਅਤੇ ਕਨੇਡਾ ਚਲੋ। ਹਾਂਜੀ, ਇਹ ਤਾਂ ਬਹੁਤ ਇਹ ਉੱਥੇ ਰੁਝਾਨ ਬਣਿਆ ਹੋਇਆ, ਟਰੈਂਡ ਹੋ ਗਿਆ ਵਾ। ਪਰ ਵੇਖਣ ਵਾਲੀ ਉਹੀ ਗੱਲ ਹੈ ਜੀ, ਭਾਵੇਂ ਕਨੇਡਾ ਰਹੋ ਭਾਵੇਂ ਇੰਡੀਆ ਰਹੋ, ਪਰ ਆਪਣੀ ਕੁਆਲੀਫਿਕੇਸ਼ਨ, ਆਪਣੀ ਪੜ੍ਹਾਈ ਨੂੰ ਤੁਸੀਂ ਅਹਿਮੀਅਤ ਜ਼ਰੂਰ ਦਿਓ। ਜਿਹੜੇ ਇੱਥੇ ਵੀ ਬੱਚੇ ਆਏ ਹੋਏ ਨੇ ਪੜ੍ਹਨ ਵਾਸਤੇ ਆਏ ਹੋਏ ਨੇ, ਕੰਮ ਸਾਰੀ ਉਮਰ ਕਰਨਾ ਪੈਣਾ। ਬਿਲਕੁਲ ਜੀ, ਜੇ ਤੁਸੀਂ ਕਨੇਡਾ ਦੇ ਵਿੱਚ ਰਹਿੰਦੇ ਹੋ ਤਾਂ ਕੰਮ ਸਾਰੀ ਉਮਰ ਹੀ ਕਰਨਾ ਪੈਣਾ, ਜਿੰਨਾ ਚਿਰ ਤੱਕ ਤੁਸੀਂ ਰਿਟਾਇਰ ਨਹੀਂ ਹੁੰਦੇ। ਹੋ ਸਕਦਾ ਰਿਟਾਇਰਮੈਂਟ ਤੋਂ ਬਾਅਦ ਵੀ ਕਰਨਾ ਪਵੇ, ਬਿਲਕੁਲ ਜੀ, ਹਾਂਜੀ, ਪਰ ਆਪਣੀ ਜਿਹੜੀ ਪੜ੍ਹਾਈ ਆ ਉਸਨੂੰ ਕੰਪਲੀਟ ਜ਼ਰੂਰ ਕਰੋ। ਯਾ ਸਰ, ਕਹਿਣ ਵਾਲੇ ਕਹਿੰਦੇ ਆ ਵੀ ਸਭ ਕੁਛ ਖੋਇਆ ਜਾ ਸਕਦਾ ਹੈ, ਇੱਕ ਪੜ੍ਹਾਈ ਜੋ ਤੁਸੀਂ ਕਰ ਲਓਗੇ ਉਹ ਜ਼ਿੰਦਗੀ 'ਚ ਤੁਹਾਡੇ ਤੋਂ ਕੋਈ ਨਹੀਂ ਖੋ ਸਕਦਾ। ਸੋ ਸਾਰਿਆਂ ਦਾ, ਸਾਰਿਆਂ ਨੂੰ ਇਹੀ ਸੁਨੇਹਾ ਹੈ ਵੀ ਬੱਚੇ ਆਪਣੇ ਆਪ ਨੂੰ ਪੜ੍ਹਾਈ ਜ਼ਰੂਰ ਕਰਨ। ਬਿਲਕੁਲ ਜੀ, ਜਿਹੜੇ ਤੁਸੀਂ ਕੰਮ ਆਏ ਹੋ ਪਹਿਲਾਂ ਨਾ ਉੱਥੇ ਫੋਕਸ ਕਰੋ, ਜੇ ਤੁਸੀਂ ਪੜ੍ਹਨ ਆਏ ਹੋ ਤਾਂ ਪੜ੍ਹਾਈ ਕੰਪਲੀਟ ਕਰੋ। ਵੇਖੋ ਜੇ ਤੁਹਾਡੀ ਪੜ੍ਹਾਈ ਕੰਪਲੀਟ ਹੋਊਗੀ ਤਾਂ ਯੂ ਵਿਲ ਗੈਟ ਦਾ ਇਮੀਗ੍ਰੇਸ਼ਨ। ਹਾਂਜੀ ਹਾਂਜੀ, ਜਾਂ ਜਿਹੜੇ ਹੋਰ ਨਵੇਂ ਇਮੀਗ੍ਰੈਂਟ ਆਉਂਦੇ ਨੇ, ਜੇ ਉਹ ਇੱਥੇ ਆਪਣੇ ਫੀਲਡ ਦੀ ਪੜ੍ਹਾਈ ਕਰਕੇ ਆਪਣੇ ਫੀਲਡ ਦੇ ਵਿੱਚ ਸਕਸੈਸਫੁਲ ਹੋ ਸਕਦੇ ਨੇ, ਵਾਈ ਨਾਟ। ਪਰ ਦੇਖੋ ਜੀ, ਜਿਹੜਾ ਸਟਾਰਟਿੰਗ ਟਾਈਮ ਆ ਡੈਫੀਨੇਟਲੀ ਸਟਰਗਲਿੰਗ ਹੁੰਦਾ, ਔਖਾ ਹੁੰਦਾ, ਪਰ ਇੰਪੋਸੀਬਲ ਨਹੀਂ ਗਾ। ਹਾਂ, ਤੁਸੀਂ ਉਹਨੂੰ ਪੋਸੀਬਲ ਬਣਾ ਸਕਦੇ। ਇੰਪੋਸੀਬਲ ਮੀਨਸ ਆਈ ਐਮ ਪੋਸੀਬਲ। ਹਾਂਜੀ, ਸੋ ਤੁਹਾਡੇ ਬੱਚੇ ਵੀ ਪੰਜਾਬੀ ਦੇ ਨਾਲ ਉਨਾ ਹੀ? ਹਾਂ ਬਿਲਕੁਲ ਜੀ, ਮੇਰੇ ਬੱਚੇ ਯੋਗਦਾਨ ਪਾਉਂਦੇ ਨੇ ਵਿੱਚ, ਪੰਜਾਬੀ ਸਾਡੇ ਘਰ 'ਚ ਬੋਲੀ ਪੰਜਾਬੀ ਜਾਂਦੀ ਹੈ। ਅੱਛਾ ਜੀ, ਈਵਨ ਕਿ ਜਿਹੜੀਆਂ ਵੀਕਐਂਡ 'ਤੇ ਕਲਾਸਾਂ ਲੱਗਦੀਆਂ ਸੀ ਪੰਜਾਬੀ ਦੀਆਂ, ਮੇਰੇ ਬੇਟੇ ਨੇ ਆਲਮੋਸਟ 11 ਗ੍ਰੇਡ ਤੱਕ ਉਹ ਇੰਟਰਨੈਸ਼ਨਲ ਲੈਂਗੁਏਜ ਕੀਤੀ ਹੋਈ ਹੈ ਜੀ। ਵੈਰੀ ਗੁੱਡ, ਛੋਟੇ ਬੱਚੇ ਵੀ ਪੰਜਾਬੀ ਦੀਆਂ ਕਲਾਸਾਂ ਲਾਉਂਦੇ ਨੇ, ਕਿਉਂਕਿ ਇੱਥੇ ਮੋਸਟਲੀ ਸਕੂਲਾਂ ਦੇ ਵਿੱਚ ਸੈਚਰਡੇ ਨੂੰ, ਹਾਂਜੀ, ਹਰੇਕ ਸਕੂਲ ਜਿਹੜੇ ਵੀ ਸਕੂਲ ਬੋਰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਜੇ ਤੁਹਾਡੀ ਉੱਥੇ ਤਾਦਾਦ ਜ਼ਿਆਦਾ ਤਾਂ ਉੱਥੇ ਪੰਜਾਬੀ, ਉਰਦੂ, ਹਿੰਦੀ ਦੀਆਂ ਐਕਸਟਰਾ ਇੰਟਰਨੈਸ਼ਨਲ ਲੈਂਗੁਏਜ ਦੀਆਂ ਕਲਾਸਾਂ ਲੱਗਦੀਆਂ ਨੇ ਜੀ। ਬਹੁਤ, ਜੇ ਕੋਈ ਭੈਣ ਭਰਾ ਨੇ
अपने बच्चों नूं पाउणा वी आ ते बिल्कुल जी बोर्ड की वैबसाइट ते जाके वेख सकदे ने ट्रांटो पील आ हाल्टन आ इन्हां दे विच इन्हां दे विच बिल्कुल जी ਗੁਰਦੁਆਰੇ ਦੇ ਵਿੱਚ ਵੀ ਹੈ ਵੀ ਸੰਡੇ ਹਾਂ ਗੁਰਦੁਆਰਿਆਂ ਦੇ ਵਿੱਚ ਵੀ ਪੰਜਾਬੀ ਕਲਾਸਾਂ ਲੱਗਦੀਆਂ ਨੇ ਵੀਕਐਂਡ ਦੇ ਉੱਤੇ ਵੀਕ ਡੇਜ ਈਵਨਿੰਗ ਨੂੰ ਲੱਗਦੀਆਂ ਨੇ ਬਹੁਤ ਇਹੋ ਜਿਹੇ ਪ੍ਰਾਈਵੇਟ ਸਕੂਲ ਖੁੱਲੇ ਹੋਏ ਨੇ ਲੋਕਾਂ ਨੇ ਜਿਹੜੇ ਗੁਰਬਾਣੀ ਜਾਂ ਪੰਜਾਬੀ ਦੀਆਂ ਕਲਾਸਾਂ ਦੀ ਤੁਹਾਨੂੰ ਸਿੱਖਿਆ ਦਿੰਦੇ ਨੇ ਦੇਖੋ ਜੀ ਆਪਾਂ ਨੂੰ ਪੰਜਾਬੀ ਦੇ ਪੰਜਾਬੀ ਸਾਡੇ ਬੱਚਿਆਂ ਨੂੰ ਪੜ੍ਹਨੀ ਲਿਖਣੀ ਆਉਣੀ ਲਾਜ਼ਮੀ ਚਾਹੀਦੀ ਹੈ ਹਾਂਜੀ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਅੱਛਾ ਲੱਗਿਆ ਤੁਹਾਡੇ ਬਾਰੇ ਜਾਣ ਕੇ ਬਹੁਤ ਚੰਗਾ ਲੱਗਿਆ ਸੋ ਬਹੁਤ ਧੰਨਵਾਦ ਤੁਹਾਡਾ ਸਾਡੇ ਸਟੂਡੀਓ ਆ ਕੇ ਸਾਨੂੰ ਆਪਣੇ ਆਪ ਨਾਲ ਰੂਬਰੂ ਕਰਾਉਣ ਦਾ ਧੰਨਵਾਦ ਥੈਂਕ ਯੂ ਮੋਨਾ ਜੀ ਧੰਨਵਾਦ ਅਤੇ ਧੰਨਵਾਦ ਸਾਰਾ ਪ੍ਰੋਗਰਾਮ ਵੇਖ ਰਹੇ ਭੈਣ ਭਰਾਵਾਂ ਦਾ ਜੀ ਸੋ ਅਗਲੇ ਵੀਕ ਦੁਬਾਰਾ ਹਾਜ਼ਰ ਹੋਵਾਂਗੇ ਇੱਕ ਨਵੇਂ ਮਹਿਮਾਨ ਦੇ ਨਾਲ ਅਤੇ ਉਹਨਾਂ ਦੇ ਸਫ਼ਰ ਬਾਰੇ ਜਾਣਾਂਗੇ ਉਹਨਾਂ ਦੀ ਜ਼ੁਬਾਨੀ ਮੇਰਾ ਸਫ਼ਰ ਮਾਈ ਜਰਨੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੋਨਾ ਗਰੇਵਾਲ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਲਵਿਦਾ